ਮੇਰੇ ਨਾਲ ਵਿੱਚੋਂ ਆਏ ਪਹਿਲੂ ਭਰਾਓ ਨੌਜਵਾਨ ਬੱਚਿਓ ਇਲਾਕੇ ਦੀ ਕਰੀਮ ਬਾਰ ਐਸੋਸੀਏਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਪ੍ਰਬੰਧਕ ਖਾਸ ਤੌਰ 'ਤੇ ਸਰਪੰਚ ਯੂਨੀਅਨ ਭਾਰਤੀ ਐਸੋਸੀਏਸ਼ਨ ਉੱਤੇ ਸਾਡੀਆਂ ਜਥੇਬੰਦੀਆਂ ਦੇ ਵਰਕਰ ਅਤੇ ਸਟੇਜ 'ਤੇ ਬੈਠੇ ਸਾਰੇ ਆਗੂ ਸਾਹਿਬਾਨ ਸਭ ਤੋਂ ਪਹਿਲਾਂ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਨੀ ਹੈ ਸਾਰਿਆਂ ਦੇ ਸੱਜੇ ਬੈਠੇ ਹੈ ਤੁਹਾਡੇ 'ਤੇ ਸਾਨੂੰ ਬੜਾ ਮਾਣ ਹੈ। ਮੈਂ ਜਿੰਨੀ ਦੇਰ ਗੱਲ ਕਰਨੀ ਹੈ ਕਿਰਪਾ ਕਰਕੇ ਆਪਣੀਆਂ ਗੱਲਾਂ ਬੰਦ ਕਰੋ, ਚੁੱਪ ਦਾ ਦਾਨ ਬਖਸ਼ੋ ਤਾਂ ਕਿ ਮੈਂ ਜੋ ਕੁਛ ਤੁਹਾਨੂੰ ਕਹਿਣਾ ਤੁਹਾਡੇ ਤੱਕ ਠੀਕ ਪਹੁੰਚਾ ਸਕਣ ਔਰ ਤੁਸੀਂ ਉਹਦੇ 'ਤੇ ਫਿਰ ਬਾਅਦ ਵਿੱਚ ਗੌਰ ਕਰ ਸਕੋ। ਸਤਿ ਸ੍ਰੀ ਜੀ, ਇਸ ਵੇਲੇ ਤੁਹਾਡਾ ਇਹ ਅੰਦੋਲਨ ਸਿਖਰ 'ਤੇ ਹੈ। ਇਹ ਅੰਦੋਲਨ ਇਹਦਾ ਫੁਰਨਾ 2017 ਵਿੱਚ ਇੱਕ ਨੀਤੀ ਆਯੋਗ ਦੀ ਮੀਟਿੰਗ ਹੋਈ ਜਿਸ ਵਿੱਚ ਮੈਂ ਹਾਜ਼ਰ ਸੀ। ਉਸ ਮੀਟਿੰਗ ਦੀ ਸਾਰੀ ਕਾਰਗੁਜ਼ਾਰੀ ਤੋਂ ਬਾਅਦ ਮੈਨੂੰ ਲੱਗਿਆ ਵੀ ਸਰਕਾਰ ਇਸ ਪੁੱਠੇ ਰਾਹ ਪੈਣ ਲੱਗੀ ਹੈ। ਮੈਂ 2 ਸਾਲ ਲਗਾਤਾਰ ਸਬੂਤ ਇਕੱਠੇ ਕਰਦਾ ਰਿਹਾ। 2020 17 ਫਰਵਰੀ ਨੂੰ ਮੈਂ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਸੱਦੇ, ਵੱਡੇ ਲੀਡਰ ਹਾਜ਼ਰ ਹੋਏ, MLA ਹਾਜ਼ਰ ਹੋਏ, ਉਹਨਾਂ ਨੂੰ ਉਹ ਸਾਰੇ ਡਾਕੂਮੈਂਟ ਦੇ ਕੇ ਮੈਂ ਉਹਨਾਂ ਨੂੰ ਕਹਿ ਰਿਹਾ ਪੜ੍ਹ ਕੇ ਜਵਾਬ ਦਿਓ। ਉਸ ਵੇਲੇ ਜਦੋਂ ਕਾਂਗਰਸ ਦਾ ਪ੍ਰਧਾਨ ਬੋਲਣ ਲੱਗਿਆ ਮੇਰਾ ਸਵਾਲ ਸੀ ਵੀ ਸਾਨੂੰ ਦੱਸਿਓ ਤੁਹਾਡੀ ਸਰਕਾਰ ਹੈ ਕਿੰਨਾ ਕਮਾ ਹੈ MSP ਤੋਂ ਭੱਜਣ ਦਾ। ਉਹਨਾਂ ਨੇ 3 ਵਾਰ ਬਿੱਲ ਤੇ ਹੱਥ ਤੋੜ ਕੇ ਕਿਹਾ MSP ਗਈ, MSP ਗਈ, MSP ਗਈ ਤੇ ਜਾਖੜ ਸਾਹਿਬ ਦੇ ਸ਼ਬਦ ਔਰ ਉਹ ਮੇਰੇ ਵੱਲ ਇਸ਼ਾਰਾ ਕਰਕੇ ਕਹਿੰਦੇ ਵੀ ਕਿ ਮੈਂ ਸਾਲ ਨੂੰ 2 ਦਿਨ ਵਾਰੀ ਕਦੇ ਕੋਈ ਵਰਕਸ਼ਾਪ ਜਾਂ ਸੈਮੀਨਾਰ ਕਰਕੇ ਇਹ ਸਿਆਸੀ ਜੀਵਨ ਤੇ ਸਵਾਲ ਕਰਿਆ ਕਰਦਾ। ਉਹਨਾਂ ਨੇ ਕਿਹਾ ਆਹ ਬੰਦਾ ਆਪਾਂ ਨੂੰ ਹਰ ਚੁਣਾਈ ਇਕੱਠੇ ਕਰ ਲੈਂਦਾ ਹੈ, ਆਪਾਂ ਕੋਈ ਨਾ ਕੋਈ ਜਵਾਬ ਦੇ ਕੇ ਇਹਨੂੰ ਤੋੜ ਲਾਂਗੇ। ਪਰ ਅੱਜ ਜਿਹੜਾ ਸਵਾਲ ਕੀਤਾ ਹੈ ਬਹੁਤ ਵੱਡਾ ਹੈ ਔਰ ਬਹੁਤ ਗੰਭੀਰ ਹੈ। ਜੇ ਅੱਜ ਇਕੱਠੇ ਹੋ ਕੇ ਨਾ ਲੜੇ ਤਾਂ ਘੱਟੋ ਘੱਟ ਪੰਜਾਬ ਦੀ ਬਚਣਾ ਹੀ ਬਰਬਾਦ ਹੋ ਜਾਏਗਾ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਆਦਮੀ ਬੈਠੇ ਸੀ, ਕੁਝ MLA ਬੈਠੇ ਸੀ, ਸਰ ਪਰਮਿੰਦਰ ਸਿੰਘ ਭੁੰਦੜ ਨੇ ਵਿਚਾਲੇ ਮਾਈਕ ਫੜ ਕੇ ਕਿਹਾ ਮੈਨੂੰ ਬੇਟੀ ਲਾਓ। ਅੰਦੋਲਨ ਚੱਲਦੇ 6 ਮਹੀਨੇ ਤੋਂ ਬਾਅਦ ਹੋ ਗਏ, ਮੈਨੂੰ ਲੱਭੇ ਨੇ ਕਿਸੇ ਨੇ ਬੇਟੀ ਕਿੱਥੇ ਲੱਗ ਜਾਏ। ਮੈਂ ਇੱਕ ਗੱਲ ਅੱਜ ਹੋਰ ਤੁਹਾਨੂੰ ਕਰਨਾ, ਅੱਜ ਇਸ ਅੰਦੋਲਨ ਦੀ ਗੂੰਜ ਸਾਰੀ ਦੁਨੀਆਂ 'ਚ ਪੈਣ ਲੱਗੀ ਹੈ ਤੇ ਕਿਹਾ ਗਿਆ ਮੋਦੀ ਸਰਕਾਰ ਵੱਲੋਂ ਵੀ ਇਹ ਅੰਦੋਲਨ ਸਿਰਫ ਪੰਜਾਬ ਦੇ ਕਿਸਾਨਾਂ ਦਾ। ਮੈਂ ਗੁਰੂ ਨਾਨਕ
ਸਾਡੇ ਸਾਰੇ ਦੇਸ਼ ਵਿੱਚ ਫੈਲ ਗਿਆ। ਸਰਕਾਰ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ। ਸਰਕਾਰ ਦੇ ਆਪਣੇ ਢੰਗ ਤਰੀਕੇ ਹੁੰਦੇ ਆ ਅੰਦੋਲਨ ਨੂੰ ਤੋੜਨ ਲਈ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਜ਼ਰੂਰੀ ਸਮਝਦਾ, ਉਹਦੇ 'ਤੇ ਗੌਰ ਕਰਿਓ। ਸਰਕਾਰ ਦਾ ਇੱਕ ਆਈ ਟੀ ਸੈੱਲ ਹੈ, ਭਾਜਪਾ ਦਾ ਆਈ ਟੀ ਸੈੱਲ ਹੈ, ਸਰਕਾਰ ਦਾ ਨਹੀਂ, ਭਾਜਪਾ ਦਾ ਇੱਕ ਆਈ ਟੀ ਸੈੱਲ ਹੈ ਜਿਹਦੇ 'ਚ 3700 ਮੁੰਡੇ ਕੁੜੀਆਂ ਭਰਤੀ ਕੀਤੇ ਹੋਏ। ਉਹ ਸਵੇਰ ਅਤੇ ਸ਼ਾਮ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਨੇ ਜਿਹਦੇ 'ਚ ਅੰਦੋਲਨ ਦੀ ਲੀਡਰਸ਼ਿਪ ਨੂੰ ਬਦਨਾਮ ਕੀਤਾ ਜਾਏ, ਜਿਹਦੇ ਨਾਲ ਕੋਈ ਫੁੱਟ ਪੈਦਾ ਕੀਤੀ ਜਾਏ। ਜਦੋਂ ਅਸੀਂ ਇਹ ਅੰਦੋਲਨ ਖੜਾ ਕੀਤਾ, ਜਿਹੜੇ ਸੱਜਣ ਉਸ ਵੇਲੇ ਕਿਸੇ ਨੇ ਦੇਖੇ ਵੀ ਨਹੀਂ, ਉਹ ਅੰਦੋਲਨ ਦੇ ਆਗੂ ਦੇ ਸਵਾਲ ਬੜੇ ਕਰਨ ਲੱਗ ਪਏ। ਇਹ ਸਿਰਫ ਅੰਦੋਲਨ ਨੂੰ ਕਮਜ਼ੋਰ ਕਰਨ ਦੀ ਇੱਕ ਸਾਜਿਸ਼ ਹੈ। ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਮੈਨੂੰ 51 ਵਾਲੇ ਹੋ ਕੇ ਕਿਸਾਨ ਜਥੇਬੰਦੀ ਦੇ ਮੋਢੀਆਂ ਤੋਂ ਆਪਣੇ ਇਹਦਾ ਸੰਵਿਧਾਨ ਮੇਰਾ ਲਿਖਿਆ 1972 ਤੋਂ ਤੁਰੇ ਹੋਇਆ, ਇੱਧਰ ਉੱਧਰ ਕਿਤੇ ਝਾਕਿਆ ਵੀ ਨਹੀਂ, ਤੁਹਾਡੀ ਸੇਵਾ ਕਰਦੇ ਆ ਰਹੇ। ਜੇ ਇਸ ਵਿਸ਼ੇ 'ਤੇ ਕਿਸੇ ਨੇ ਮੇਰੇ ਨਾਲ ਕੋਈ ਬਹਿਸ ਕਰਨੀ ਹੋਵੇ, ਮੈਂ ਹਰ ਵੇਲੇ ਤਿਆਰ ਹਾਂ। ਮੈਨੂੰ ਤੁਹਾਡੇ ਸਵਾਲ ਬਾਰੇ ਜਵਾਬ ਦੇਣ ਵਿੱਚ ਕੋਈ ਹਿਚਕਚਾਹਟ ਨਹੀਂ, ਪਰ ਇਸ ਤਰ੍ਹਾਂ ਪੇਸ਼ ਨਹੀਂ ਕਰਨਾ ਚਾਹੀਦਾ ਜਿਵੇਂ ਮੋਰਚੇ ਦੀ ਲੀਡਰਸ਼ਿਪ ਦੋਸ਼ੀ ਹੋਵੇ। ਇਸ ਤਰ੍ਹਾਂ ਪੇਸ਼ ਕਰਨਾ ਮੋਰਚੇ ਦੇ ਹਿੱਤ 'ਚ ਨਹੀਂ। ਅੱਜ ਤੁਸੀਂ ਦੁਨੀਆਂ ਵਿੱਚ ਪੰਜਾਬੀ ਮਾਣ ਨਾਲ ਕਹਿ ਸਕਦੇ ਹੋ ਮੈਂ ਪੰਜਾਬੀ ਹਾਂ। ਮੈਂ ਕਿਸਾਨ ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਸੀ ਪੰਜਾਬੀਆਂ ਨੂੰ, ਇਹ ਸਾਡਾ ਚਿਹਰਾ ਮੋੜਾ ਦੇਖ ਕੇ ਸਾਡੀ ਬੜੀ ਬਦਨਾਮੀ ਕੀਤੀ ਗਈ ਸੀ। ਅੱਜ ਸਾਰੀ ਦੁਨੀਆਂ ਦੇ ਮਾਣ ਦੇ ਪਾਤਰ ਵਿੱਚ ਇਹ ਅੰਦੋਲਨ ਦੀ ਬਹੁਤ ਵੱਡੀ ਪ੍ਰਾਪਤੀ ਹੈ, ਜਿਹੜਾ ਅੱਜ ਤੱਕ ਹੋਰ ਕੋਈ ਕਰ ਨਹੀਂ ਸਕਿਆ। ਅੱਜ ਦੁਨੀਆਂ ਦੇ ਬਹੁਤ ਸਾਰੇ ਦੇਸ਼ਾਂ ਤੋਂ ਸਾਡੇ ਕੋਲ ਚਿੱਠੀਆਂ ਹੁੰਦੀਆਂ, ਅਮਰੀਕਾ ਦੀਆਂ 87 ਜਥੇਬੰਦੀਆਂ ਨੇ ਤੁਹਾਡੇ ਇਸ ਅੰਦੋਲਨ ਦੀ ਹਮਾਇਤ ਕੀਤੀ ਹੈ। ਦੁਨੀਆਂ ਵਿੱਚ ਕਦੀ ਏਦਾਂ ਨਹੀਂ ਹੋਇਆ, ਇੰਗਲੈਂਡ ਦੀ ਹਾਊਸ ਆਫ ਕਾਮਨਸ ਤੇ ਹਾਊਸ ਆਫ ਲਾਰਡਸ ਉੱਥੇ ਦੀ ਪਾਰਲੀਮੈਂਟ ਵਿੱਚ ਤੁਹਾਡੇ ਇਸ ਅੰਦੋਲਨ 'ਤੇ ਬਹਿਸ ਹੋਈ ਹੈ, ਤੁਹਾਡੇ ਇਸ ਅੰਦੋਲਨ 'ਤੇ ਆਸਟ੍ਰੇਲੀਆ ਦੀ ਪਾਰਲੀਮੈਂਟ 'ਚ ਬਹਿਸ ਹੋਈ ਹੈ, ਨਿਊਜ਼ੀਲੈਂਡ 'ਚ ਬਹਿਸ ਹੋਈ ਹੈ, ਕੈਨੇਡਾ 'ਚ ਬਹਿਸ ਹੋਈ ਹੈ, ਔਰ ਤੁਹਾਡਾ ਇਹ ਮੁੱਦਾ ਯੂਨਾਈਟਿਡ ਨੇਸ਼ਨ 'ਚ ਚਲਾ ਗਿਆ। ਮੋਦੀ ਸਰਕਾਰ ਨੂੰ ਹਿਊਮਨ ਰਾਈਟਸ ਇੰਟਰਨੈਸ਼ਨਲ ਨੇ ਨੋਟਿਸ ਦਿੱਤਾ ਹੈ। ਇਹ ਛੋਟੀਆਂ ਗੱਲਾਂ ਨਹੀਂ, ਇਹ ਅੰਦੋਲਨ ਦੇ ਪੱਧਰ ਦੀ ਵਿਆਖਿਆ ਕਰਦਾ ਹੈ। ਅੱਜ ਮੋਦੀ ਸਰਕਾਰ ਦੇ ਪੈਰਾਂ 'ਚ ਜ਼ਮੀਨ ਖਿਸਕ ਚੁੱਕੀ ਹੈ। ਇਹ ਸਿਰਫ ਇਹ ਵੀ ਤਿੰਨ ਕਾਨੂੰਨਾਂ ਦੀ ਲੜਾਈ ਰਹਿ ਗਈ, ਇਹਦੇ ਪਿੱਛੇ ਬਹੁਤ ਕੁਝ ਬਦਲ ਰਹੇ ਦੇਸ਼ ਵਿੱਚ, ਸਾਰੇ ਦੇਸ਼ ਵਿੱਚ ਇੱਕ ਨਵੀਂ ਜਿਹੜੇ ਸਾਰਾ ਸਮਾਜ ਹੈ ਉਹ ਨਵਾਂ ਉਤਸਵ ਵੱਟੇ ਲੈ ਰਿਹਾ। ਬਹੁਤ ਸਾਰੇ ਪੁੱਛਦੇ ਨੇ, ਅਸੀਂ ਬੰਬੇ ਗਏ ਹਾਂ, ਅਸੀਂ ਕਲਕੱਤੇ ਗਏ ਹਾਂ, ਅਸੀਂ ਉੱਥੇ ਰੈਲੀਆਂ ਕੀਤੀਆਂ, ਅੱਜ ਸਾਰੇ ਸੂਬਿਆਂ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਰੈਲੀਆਂ ਹੋ ਰਹੀਆਂ ਜਿਸ ਤਰ੍ਹਾਂ ਤੁਸੀਂ ਅੱਜ ਇਕੱਠੇ ਹੋਏ ਹੋ, ਔਰ ਸਾਰੇ ਹੀ ਕਿਸਾਨੀ ਦੇ ਉੱਤੇ ਕੇਂਦਰਿਤ ਨੇ, ਔਰ ਅੱਜ ਪੰਜਾਬ ਵਿੱਚ ਚੋਣਾਂ ਹੋ ਰਹੀਆਂ ਨੇ।
ਨੂੰ ਸਮਝ ਪਈ ਭਾਈ ਮੋਦੀ ਸਰਕਾਰ ਨੋਟ ਦੀ ਰਾਜਨੀਤੀ ਸਮਝਦੀ ਹੈ, ਇਹ ਤੋਂ ਵੱਧ ਇਹਨੂੰ ਸਮਝ ਨਹੀਂ ਪੈਂਦਾ। ਇਸ ਕਰਕੇ ਚਲੋ ਇਹਨੂੰ ਵੋਟ ਦੇ ਚੋਟ ਲਾਈਏ। ਅਸੀਂ ਉੱਥੇ ਜਾ ਕੇ ਇੱਕ ਚਿੱਠੀ ਜਾਰੀ ਕੀਤੀ ਹੈ। ਅੱਜ ਮੈਨੂੰ ਉਦੋਂ ਦੇ ਕੁਝ ਲੋਕਾਂ ਨੇ ਮੈਸੇਜ ਭੇਜਿਆ ਹੈ ਭਾਈ ਬੰਗਾਲ ਵਿੱਚ 92% ਕਿਸਾਨ ਤੁਹਾਡੇ ਨਾਲ ਨੇ, 8% ਇੱਧਰ ਉੱਧਰ ਰੱਖਦੇ ਨੇ। 92% ਕਿਸਾਨ ਔਰ ਉਹਦਾ ਨਤੀਜਾ ਇਹ ਹੈ ਬੰਗਾਲ ਦੀ ਚੋਣ ਵਿੱਚ ਭਾਜਪਾ ਦੇ ਉਮੀਦਵਾਰ ਚੋਣ ਮੈਦਾਨ ਚੋਂ ਭੱਜ ਰਹੇ ਨੇ। ਉਹਦਾ ਇਹ ਨਤੀਜਾ ਹੈ। ਤੁਹਾਡਾ ਕੇਂਦਰ ਦਾ ਹੋਮ ਮਿਨਿਸਟਰ ਕਿਸਾਨੇ ਨੇ ਨਾਲ ਲਾ ਕੇ ਸਟੇਜ ਤੋਂ ਭਜਾਤਾ ਔਰ ਸਟੇਜ ਉੱਡ ਪਿਆ। ਉਹਦਾ ਇਹ ਨਤੀਜਾ ਹੈ ਭਈ ਅੱਜ ਸਰਕਾਰ ਘਬਰਾਈ ਹੋਈ ਹੈ। ਜਿੱਥੋਂ ਤੱਕ ਸਾਡਾ ਇਹਨਾਂ ਕਾਨੂੰਨਾਂ ਦਾ ਸਵਾਲ ਸੀ, ਅਸੀਂ ਸਰਕਾਰ ਨੂੰ ਇੱਕ ਇੱਕ ਕਲੋਜ ਬਾਈ ਕਲੋਜ ਬਹਿਸ ਕਰਕੇ ਰਾਜਪਾਲ ਕੀਤਾ। ਸਰਕਾਰ ਤੋਂ ਤੁਹਾਡਾ ਜਵਾਬ ਕੋਈ ਸਰਕਾਰ ਨੂੰ ਅੱਜ ਕਹਿਣਾ ਪੈ ਰਿਹਾ। ਦੇਸ਼ ਦਾ ਹੋਮ ਮਿਨਿਸਟਰ ਸਾਨੂੰ ਕਹਿੰਦਾ ਹੈ ਰਾਜੇਵਾਲ ਜੀ ਇਹ ਕਾਨੂੰਨਾਂ ਵਿੱਚ ਜਿੰਨੀਆਂ ਸੋਧਾਂ ਕਰਵਾਉਣੀਆਂ ਕਰਵਾ ਲਓ, ਇਹ ਕਾਨੂੰਨ ਇੱਕ ਪਾਸੇ ਪਿਆ ਰਹੂ, ਸਾਨੂੰ ਵਾਪਸ ਨਹੀਂ ਦੂੰਗਾ ਕਹੂ। ਮੈਂ ਕਿਹਾ ਕਿਉਂ ਰੱਖੀਏ, ਕਹਿੰਦਾ ਅਸੀਂ ਸੁਧਾਰ ਬਹੁਤ ਕੀਤੇ ਨੇ, ਕੱਲ ਨੂੰ ਲੇਬਰ ਨਾਲ ਬਣਾਏ ਨੇ ਬਹੁਤ, ਫਿਰ ਲੇਬਰ ਵਾਲੇ ਆ ਕੇ ਬਹਿ ਜਾਣਗੇ। ਤੇ ਮੈਂ ਕਿਹਾ ਫਿਰ ਚੰਗਾ ਜੇ ਇੰਨੇ ਪਾਪ ਕੀਤੇ ਨੇ ਤਾਂ ਇੱਕੋ ਵਾਰੀ ਅੰਗਾ ਨਾ ਲਓ, ਮੀਟਿੰਗ ਕਰਕੇ ਭੱਜ ਗਿਆ। ਤੁਹਾਡਾ ਖੇਤੀ ਮੰਤਰੀ ਜਦੋਂ ਅਸੀਂ ਬਹਿਸ ਕੀਤੀ ਉਹ ਕਹੇ ਨੇ ਜੀ ਸਾਡਾ ਉਧਾਰ ਖੇਤਰ ਹੈ। ਅਸੀਂ ਕਿਹਾ ਵੀ ਸਾਡੇ ਸੰਵਿਧਾਨ ਦੀ ਸ਼ਾਇਦ ਜਿਹੜੇ ਸਟੇਟਾਂ ਦੇ ਅਧਿਕਾਰ ਨੇ, ਕੇਂਦਰ ਦੇ ਅਧਿਕਾਰ ਨੇ, ਸਾਂਝੇ ਅਧਿਕਾਰ ਨੇ, ਉਹ ਬਕਾਇਦਾ ਮੈਂਸ਼ਨ ਕੀਤੇ ਹੋਏ ਹੈ। ਸਟੇਟ ਦੀ 12 ਨੰਬਰ ਤੇ ਲਿਖਿਆ ਖੇਤੀ ਰਾਜਾਂ ਦਾ ਵਿਸ਼ਾ। ਸਾਡੇ ਅਕਾਲੀ ਵੀਰ ਤਾਂ ਜਿਹੜਾ ਭੱਜ ਕੇ ਮਦਦ ਕਰਨ ਦੀ ਗੱਲ ਕਰੋ, ਪੱਤਰ ਕਿਤੇ ਉਹ ਰਸੋਈ ਹੁੰਦਾ, ਮਦਦ ਕਰਨ ਦਾ ਹੀ ਹੁੰਦਾ ਹੈ। ਉਹਨਾਂ ਨੇ ਖੇਤੀ ਦੇ ਮੁੱਦੇ ਤੇ ਜਿਹੜਾ 12 ਨੰਬਰ ਤੇ ਦੱਸਿਆ ਹੈ ਪੰਜਾਬ ਦਾ ਵਿਸ਼ਾ ਹੈ, ਖੇਤੀ ਦੀ ਮਾਰਕੀਟਿੰਗ 18 ਨੰਬਰ ਤੇ ਦੱਸਿਆ ਹੈ, ਉਹ ਇਹ ਵੀ ਪੰਜਾਬ ਦਾ ਵਿਸ਼ਾ ਹੈ। ਉਹ ਕਹਿੰਦੇ ਜੀ ਅਸੀਂ ਤਾਂ 33 ਨੰਬਰ ਕੰਪਿਊਟਰ ਮਿਨਿਸਟਰ ਰੱਖਿਆ। ਮੈਂ ਕਿਹਾ ਬਹਿਸ ਕਰ ਲਓ। ਉਹਦੇ 'ਚ ਲਿਖਿਆ ਫੂਡ ਸਟਾਫ ਤੇ ਅਸੀਂ ਕਿਹਾ ਫੂਡ ਸਟਾਫ ਅਸੀਂ ਪੈਦਾ ਹੀ ਨਹੀਂ ਕਰਦੇ, ਅਸੀਂ ਤਾਂ ਫੂਡ ਗ੍ਰੇਨ ਪੈਦਾ ਕਰਦੇ, ਅਸੀਂ ਕਣਕ ਪੈਦਾ ਕਰਦੇ ਹਾਂ, ਆਟਾ ਨਹੀਂ, ਆਟਾ ਬਾਅਦ ਬਣਦਾ, ਉਹ ਫੂਡ ਗ੍ਰੇਨ ਹੈ। ਅਸੀਂ ਝੋਨਾ ਪੈਦਾ ਕਰਦੇ ਹਾਂ, ਚਾਵਲ ਨਹੀਂ, ਉਹ ਫੂਡ ਗ੍ਰੇਨ ਹੈ। ਇਸ ਲਈ ਤੁਸੀਂ ਇਹ ਕਾਨੂੰਨ ਬਣਾ ਹੀ ਨਹੀਂ ਸਕਦੇ। ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕਾਨੂੰਨ ਖੇਤੀ ਲਈ ਨਹੀਂ ਬਣਾਇਆ, ਜਿਹਦਾ ਨਾਂ ਹੀ ਬੋਲਦਾ ਇਹ ਖੇਤੀ ਦੇ ਵਪਾਰ ਨਹੀਂ ਬਣਾਇਆ। ਖੇਤੀ ਦਾ ਅਸੀਂ ਖੇਤੀ ਵਪਾਰ ਕਰਨ ਨਹੀਂ ਡਰਦੇ ਕੋਈ, ਅਸੀਂ ਆਪਣੀ ਫਸਲ ਦੀ ਮਾਰਕੀਟਿੰਗ ਕਰਨ ਜਾਂਦੇ ਹਾਂ। ਇਸ ਕਰਕੇ ਤੁਹਾਡਾ ਅਧਿਕਾਰ ਨਹੀਂ। ਅਗਲੀ ਮੀਟਿੰਗ ਤੇ ਅਸੀਂ ਸਭ ਪਾਰਟੀ ਮੈਂਬਰ ਕਰਕੇ ਲੈ ਗਏ, ਕਦੇ ਕਦੇ
ਕਰ ਚੁੱਕੇ ਵੀ ਇਹ ਕਾਨੂੰਨ ਨਾ ਤਾਂ ਲੋਕਾਂ ਦੇ ਹਿੱਤ ਚ ਨੇ, ਨਾ ਦੇਸ਼ ਦੇ ਹਿੱਤ ਚ ਨੇ, ਤੇ ਨਾ ਹੀ ਇਹ ਸੰਵਿਧਾਨ ਚ ਨੇ। ਸਰਕਾਰ ਕੋਲ ਕੋਈ ਜਵਾਬ ਨਹੀਂ। ਇਸੇ ਲਈ ਸਰਕਾਰ ਸਾਨੂੰ ਕਹਿੰਦੀ ਹੈ ਕੋਈ ਐਸਾ ਰਾਹ ਲੱਭੋ ਜਿਸਸੇ ਹਮਾਰੀ ਇੱਜ਼ਤ ਬਚ ਜਾਏ। ਪੂਰੇ ਕਿਸਾਨ ਪ੍ਰਤੀਨਿਧੀਆਂ ਦਾ ਕੰਮ ਨਹੀਂ, ਸਰਕਾਰਾਂ ਕਦੇ ਗਲਤੀਆਂ ਤੇ ਉਹਨਾਂ ਗਲਤੀਆਂ ਨੂੰ ਬਚਾਉਣ ਵਾਸਤੇ, ਉਹਨਾਂ ਦੀ ਇੱਜ਼ਤ ਬਚਾਉਣ ਵਾਸਤੇ ਅਸੀਂ ਕੰਮ ਕਰੀਏ। ਸਰਕਾਰ ਨੂੰ ਇਹ ਕੰਮ ਵਾਪਸ ਲੈਣੇ ਪਏ, ਪਰ ਇੱਕ ਗੱਲ ਹੋਰ ਸਮਝਣੀ ਪੈਂਦੀ ਹੈ, ਜਿਸ ਪਾਸੇ ਮੋਦੀ ਸਰਕਾਰ ਤੁਰ ਪਈ ਬੜਾ ਲੰਬੀ ਰਿਸ਼ਤਾ ਹੈ। ਜੇ ਲੜਾਈ ਨਾ ਹੁੰਦੀ ਇੱਕ ਲੰਬੀ ਰਿਸ਼ਤਾ ਕਾਨੂੰਨ ਤੋਂ ਦੂਜਾ ਡਿੱਗਣ ਵਾਲੇ ਸੀ। ਤੁਹਾਡਾ ਮੰਡੀ ਬਿੱਲ ਤੋੜਨ ਦੀ ਤਿਆਰੀ ਬੜੀ ਦੇਰ ਦੀ ਹੋਈ ਹੈ, ਪਰ ਕਮ ਸੇ ਕਮ ਪੰਜਾਬ ਹਰਿਆਣਾ ਦੋ ਸਟੇਟਾਂ ਨੇ ਜਿੱਥੇ ਮੰਡੀ ਦਾ ਦੁਨੀਆਂ ਤੋਂ ਬਿਹਤਰੀਨ ਸਿਸਟਮ ਹੈ। ਬਾਕੀ ਦੇਸ਼ ਵਿੱਚ ਕਿਸੇ ਨੇ ਮੰਡੀ ਨਹੀਂ ਬਣਾਈ, ਨਾ ਕਿਸੇ ਏਪੀਐਮਸੀ ਐਕਟ ਲਾਗੂ ਕੀਤਾ ਹੈ। ਇਹ ਦੋ ਸਟੇਟਾਂ 'ਚ ਅਸੀਂ ਏਜੰਸੀਆਂ ਖੜੀਆਂ ਕੀਤੀਆਂ। ਮੈਨੂੰ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ, ਤਾਂ ਮੈਨੂੰ ਹੁਣੇ ਕੋਈ ਦਿਖਾ ਰਿਹਾ ਸਰ। ਇਹ ਵੀ ਜਿਹੜੀਆਂ ਸਟੇਟ ਦੀਆਂ ਏਜੰਸੀਆਂ ਇੱਕ ਦੂਜੇ ਉੱਤੇ ਮਰਜ ਕਰਨ ਲੱਗੇ ਹੈ। ਪਰ ਮੋਦੀ ਨੇ ਕੀ ਕੀਤਾ ਹੈ, ਐਮਸੀਆਈ ਦੇ ਗੋਦਾਮ ਇੱਕ ਸਮਝੌਤਾ ਕਰਕੇ 700 ਕਰੋੜ ਰੁਪਈਏ 'ਚ ਕਿਰਾਏ 'ਤੇ ਦਿੱਤੇ ਅਡਾਨੀ ਨੂੰ, ਅਤੇ ਕਮਾਲ ਇਹ ਹੈ ਗੋਦਾਮ ਸਰਕਾਰ ਦੇ ਕਿਰਾਇਆ 700 ਕਰੋੜ ਲੈ ਕੇ 10 ਰੁਪਏ 94 ਪੈਸੇ ਫ੍ਰੀ ਕੁਇੰਟਲ ਜਿਹੜਾ ਉੱਥੇ ਅਨਾਜ ਪਿਆ ਉਹਦਾ ਜੇ ਖਾਲੀ ਹੋਵੇ ਜਿੰਨੀ ਉਹਦੀ ਕਪੈਸਿਟੀ ਹੈ, ਉਹ ਪੈਸੇ ਸਾਰੇ ਸਰਕਾਰ ਤੋਂ ਕਿਰਾਏ ਦੇ ਤੌਰ 'ਤੇ ਵਸੂਲ ਕਰੋ। ਔਰ ਸਰਕਾਰ ਨੂੰ ਇਹ 700 ਕਰੋੜ ਦੇ ਕੇ ਸਰਕਾਰੀ ਗੋਦਾਮਾਂ 'ਚ 2000 ਕਰੋੜ ਰੁਪਏ ਇਹੋ ਜਿਹੇ ਫੈਸਲੇ ਸਰਕਾਰ ਨੇ ਕੀਤੇ ਹੈ। ਸ਼ਾਂਤਾ ਕੁਮਾਰ ਪੇਟੀ ਨੇ ਕਿਹਾ 10 ਸਾਲ ਪਹਿਲਾਂ ਐਫਸੀਆਈ ਭ੍ਰਿਸ਼ਟਾਚਾਰ ਦੀ ਹੈ, ਇਹਨੂੰ ਬੰਦ ਕਰੋ। ਬੰਦ ਕਰਨਾ ਮਤਲਬ ਕੀ ਹੈ, ਤੁਹਾਡੀਆਂ ਜਿਨਸਾਂ ਦੀ ਖਰੀਦ ਨਹੀਂ ਹੋਏਗੀ। ਅੰਦਾਜ਼ਾ ਲਾਓ ਬਿਹਾਰ ਵਿੱਚ ਕੋਈ ਸਿਸਟਮ ਨਹੀਂ, ਉੱਥੇ ਮਾਰਕੀਟਿੰਗ ਸਿਸਟਮ ਖਤਮ ਹੋ ਗਿਆ 2006 'ਚ, ਉਹਨਾਂ ਨੇ ਏਪੀਐਮਸੀ ਐਕਟ ਖਤਮ ਕਰ ਦਿੱਤਾ। ਉਹਦਾ ਨਤੀਜਾ ਇਹ ਉੱਥੇ 900 ਰੁਪਏ ਝੋਨਾ ਵੇਚਦਾ ਹੈ। ਇੱਥੇ ਪੰਜਾਬ ਲਾ ਕੇ ਉੱਥੋਂ ਬਿਮਾਰੀ ਖਰੀਦ ਕੇ ਇੱਥੇ ਕਿਸਾਨਾਂ ਦੇ ਨਾਂ 'ਤੇ ਐਸਾ ਉਹਨਾਂ ਨੇ ਦੂਜੇ ਪਾਸੇ ਵੇਚਦੇ 1800 'ਤੇ ਵੇਚਦੇ 900 ਖਰੀਦ ਕੇ। ਯੂਪੀ 'ਚ ਮੰਡੀ ਘੱਟ ਹੈ ਨਹੀਂ, ਉੱਥੇ 1200-1300 ਝੋਨਾ ਦੇ ਕੇ ਇੱਥੇ 1888 ਪੰਜਾਬ 'ਚ ਆ ਕੇ ਵੇਚਦਿਆ। ਮੋਦੀ ਸਾਹਿਬ ਕਹਿੰਦੇ ਨੇ ਮੈਂ ਬੜਾ ਭਲਾ ਕੀਤਾ, ਅਸੀਂ ਪੁੱਛਿਆ ਕਿ ਸਾਨੂੰ ਦੱਸੋ ਕਿਸੇ ਨੇ ਭਲਾ ਕਰਨ ਦੀ ਤੁਹਾਡੇ ਮੰਗ ਕੀਤੀ ਸੀ, ਕਿਹਦੇ ਕਹਿ ਦੇ ਭਲਾ ਕੀਤਾ ਸਰ ਤੇ ਸਾਡੇ ਖਿਲਾਫ ਰੱਖਦੇ ਨੇ। ਉਹ ਕਹਿੰਦਾ ਮੈਂ ਇੱਕ ਦੇਸ਼ ਇੱਕ ਮੰਡੀ ਬਣਾ ਦੀ, ਅਸੀਂ ਸਵਾਲ ਕੀਤਾ। ਮੈਂ ਉਸ ਵੇਲੇ ਦਾ ਜਿੱਤ ਮੰਦੀ ਸੁਣਿਆ ਜਿਹੜਾ ਸਭ ਤੋਂ ਪਹਿਲਾ ਮੋਰਚਾ ਸੀ ਲਾਇਆ ਸੀ 1994, ਉਦੋਂ ਜ਼ੋਨਲ ਰਿਸਟ੍ਰਿਕਸ਼ਨ ਹੁੰਦੀਆਂ ਸੀ, ਤੁਸੀਂ ਪੰਜਾਬ ਦੀ ਜਿਲਸ ਹਿਮਾਚਲ 'ਚ ਨਹੀਂ ਸੀ ਲਿਜਾ ਸਕਦੇ, ਹਰਿਆਣੇ 'ਚ ਨਹੀਂ ਸੀ ਲਿਜਾ ਸਕਦੇ। ਯੂਨੀਅਨ ਨਵੀਂ ਨਵੀਂ ਬਣੀ ਸੀ, ਉਹ ਖੇਤੀਬਾੜੀ ਯੂਨੀਅਨ ਹੁੰਦੀ ਸੀ। ਅਸੀਂ ਮੋਰਚਾ ਲਾਇਆ ਜ਼ੋਰ ਤੋਂ ਮੋਰਚਾ, 5 ਕਿਲੋ ਕਣਕ ਚਾ ਕੇ ਰੋਪੜ ਤੋਂ ਕਹਿੰਦੀ ਹਿਮਾਚਲ 'ਚ ਜਾ ਕਰਦੇ ਨਾਲਾਗੜ ਬਣੇ ਸਕਦੇ। ਸਰਕਾਰ ਸਾਨੂੰ ਫੜ ਕੇ ਕਣਕ ਦੀ ਸਮਰਥਨ ਦਾ ਕੇਸ ਬਣਾਉਂਦੀ ਸੀ, ਸਾਨੂੰ 40 ਦਿਨ ਕੈਦ ਹੋ ਜਾਂਦੀ ਸੀ। ਅਸੀਂ 1450 ਬੰਦੇ ਹੁੰਦੇ, ਤੁਹਾਡੇ ਵਿੱਚੋਂ 40-40 ਦਿਨ ਜੇਲ੍ਹ ਕੱਟੀ, ਪਰ 2 ਕਿਸਾਨ ਸ਼ਹੀਦ ਹੋਏ। ਉੱਧਰ ਦੂਜੇ ਪਾਸੇ ਜਸਟਿਸ ਕੁਲਦੀਪ ਸਿੰਘ ਉਦੋਂ ਬਾਹਰ ਇਕੱਲਾ ਕਰਕੇ ਆਏ, ਅਸੀਂ ਉਹਨਾਂ ਨੂੰ ਵਕੀਲ ਰੱਖ ਲਿਆ ਅਤੇ ਹਾਈਕੋਰਟ
ਡਿਗਰੀ ਡਿਪਾਰਟਮੈਂਟ। ਹਾਈ ਕੋਰਟ ਨੇ 1976 ਦਾ ਰਿਹਾ ਫੈਸਲਾ ਦਿੱਤਾ। ਹਾਈ ਕੋਰਟ ਨੇ ਕਿਹਾ ਕਿ ਕਿਸਾਨ ਜਿਹੜਾ ਮਿੱਟੀ 'ਚ ਮਿੱਟੀ ਹੋ ਕੇ ਪੈਦਾ ਕਰਦਾ ਹੈ, ਸਰਕਾਰ ਨੂੰ ਕੋਈ ਅਧਿਕਾਰ ਨਹੀਂ ਉਹਦੇ 'ਤੇ ਕੋਈ ਪਾਬੰਦੀਆਂ ਲਾਵੇ, ਉਹਦਾ ਜੀ ਕਰੇ ਜਿੱਥੇ ਮਰਜ਼ੀ ਆਪਣੀ ਜਿਨਸ ਵੇਚੇ, ਜਿੰਨੀ ਮਰਜ਼ੀ ਵੇਚੇ, ਜਦੋਂ ਜੀ ਚਾਹੇ ਵੇਚੇ, ਸਰਕਾਰ ਰੋਕ ਨਹੀਂ ਸਕਦੀ। ਮੈਂ ਪੁੱਛਿਆ ਕਿ 1976 ਤੋਂ ਬਾਅਦ ਅੱਜ ਤੱਕ ਕੋਈ ਕਾਨੂੰਨ ਹੈ ਜਿਹਦੇ ਨਾਲ ਤੁਸੀਂ ਰੋਕ ਸਕਦੇ ਹੋ? ਅਸੀਂ ਬਹੁਤਾ ਕੁਝ ਨਹੀਂ ਹੁੰਦਾ ਕਿ ਕਿਸੇ ਨੂੰ ਭਰ ਕੇ ਆਜ਼ਾਦਪੁਰ ਮੰਡੀ 'ਚ ਸਬਜ਼ੀ ਵੇਚ ਕੇ ਆਉਂਦੇ, ਕੋਈ ਰੁਕਾਵਟ ਨਹੀਂ। ਹਿਮਾਚਲ, ਜੰਮੂ ਕਸ਼ਮੀਰ ਦਾ ਸਿਹਤ ਤੱਕ ਦੇਸ਼ ਵਿੱਚ ਤੱਕ ਕੋਈ ਰੁਕਾਵਟ ਨਹੀਂ। ਬਿਹਾਰ ਤੋਂ ਯੂਪੀ ਤੋਂ ਝੋਨਾ ਲਾ ਕੇ ਵਿੱਚ ਤੱਕ ਕੋਈ ਰੁਕਾਵਟ ਨਹੀਂ। ਮਹਾਰਾਸ਼ਟਰ ਤੋਂ ਪਿਆਜ਼, ਗੇਂਦਾ, ਸੰਤਰਾ ਸਾਰੇ ਹਿੰਦੁਸਤਾਨ ਵਿੱਚ ਵਿਕਣਾ, ਕੋਈ ਰੁਕਾਵਟ ਨਹੀਂ। ਤੁਸੀਂ ਨਵਾਂ ਕੰਮ ਕਿਹੜਾ ਕੀਤਾ? ਫਿਰ ਉਹ ਕਹਿੰਦੇ ਨੇ ਕਿ ਦੇਖੋ ਜੀ, ਅਸੀਂ ਦੋ ਜੀਰੋ ਤੋਂ ਪਹਿਲਾਂ ਛੱਡਾ। ਅਸੀਂ ਕਿਹਾ ਬਿਜੋਲੀ ਦੀ ਡੈਫੀਨੇਸ਼ਨ ਦੱਸੋ, ਤੁਸੀਂ ਬਿਜੋਲੀ ਅੱਗੇ ਦੇ ਆਪਣੀ, ਅਸੀਂ ਨਹੀਂ ਮੰਨਦੇ ਕਿ ਆਪਣੀ ਬਿਜੋਲੀ। ਮੇਰੀ ਗੱਲ 1925 ਦੀ ਸੀ, ਪਿੰਡ ਤੋਂ ਲੈ ਕੇ ਗਿਆ ਮੰਡੀ ਚ ਕਰਾਲੀ, ਉਹਨੇ ਕਰਾਲੀ, ਖਾਦੀ ਕਰਾਈ, ਸਫਾਈ ਕਰਾਈ, ਭਾਰ ਲਾਇਆ, ਗੋਲੀਆਂ ਭਰੀ, ਏਜੰਸੀ ਨੇ ਖਰੀਦੀ, ਉਹਨੂੰ ਮਾਲ ਡਿਲੀਵਰ ਕੀਤਾ ਤੇ 1925 ਦਾ ਬਿੱਲ ਬਣਾ ਕੇ ਸਰਕਾਰ ਤੋਂ ਲੈ ਕੇ 1925 ਵਿੱਚ ਦੇ ਦਿੱਤੇ। ਇਹਦੇ ਲਈ ਉਹਨੇ ਕਮਿਸ਼ਨ ਲੈ ਲਿਆ, ਉਹਦਾ ਇੱਕ ਸਰਵਿਸ ਪ੍ਰੋਵਾਈਡਰ ਹੈ। ਜੇ ਤਾਂ 1925 ਦਾ ਬਿੱਲ ਬਣਾ ਕੇ ਕਿਸਾਨ ਨੂੰ ਦੇਵੇ 1500, ਫਿਰ ਤਾਂ ਅਸੀਂ ਮੰਨ ਲਾਂਗੇ ਕਿ ਉਹ ਵਿਚੋਲੀ ਹੈ। ਫੈਸਲਾ ਹੋ ਚੁੱਕਾ ਡਾਟਾ ਨੂੰ ਦੇ ਦੇ
ਸਾਡੇ ਹਥਿਆਰ ਬਣਦੇ ਸੀ, ਸਾਡੇ ਫੌਜ ਦੇ ਅਧੀਨ ਫੌਜ ਦੇ ਕਾਰਖਾਨੇ ਚ ਬਣਾਇਆ ਕਰਦੇ ਸੀ। ਇਹਨਾਂ ਨੇ ਬਿਨਾਂ ਪੰਜਾਬੀ ਦੇ ਕੁਰਬਾਨੀਆਂ ਵਿੱਚ ਕਸੂਰ ਦਾ ਪਰ ਇੱਕ ਨਵਾਂ ਕੰਮ ਹੋ ਰਿਹਾ। ਸਾਡੇ ਜਿਹੜੇ ਫੌਜ ਦੇ ਕਾਰਖਾਨੇ ਦੇ ਹਥਿਆਰ ਬਣਾਉਣ ਵਾਲੇ ਉਹਦੇ ਵਿੱਚੋਂ 59,000 acres ਜ਼ਮੀਨ ਉਹਨਾਂ ਦੇ ਕੋਲ ਹੈ ਜਿਹੜੀ ਖਾਦੀ ਪਈ ਹੈ, ਉਹ ਅੰਬਾਨੀਆਂ ਨੂੰ ਮੁਫ਼ਤ ਦਿੱਤੀ ਜਾਵੇ, ਮੁਫ਼ਤ ਦਿੱਤੀ ਜਾਵੇ 59,000 acres। ਔਰ ਇਹਦੇ ਅੱਗੇ BSNL ਸਰਕਾਰੀ ਕੰਪਨੀ ਸੀ, ਆ ਟੈਲੀਫੋਨ ਦੇ ਕਨੈਕਸ਼ਨ ਦੇਣ ਲਈ ਉਹਨਾਂ ਨੂੰ ਲਾਇਸੈਂਸ ਲੈ ਕੇ ਉੱਥੇ ਕਬਜ਼ਾ ਕਰ ਲਿਆ, ਅੱਜ ਜੀਓ ਸਭ ਤੋਂ ਮੁੱਕ ਰਿਹਾ। ਕਮਿਊਨੀਕੇਸ਼ਨ ਸੈਕਟਰੀ ਅੰਬਾਨੀਆਂ ਕੋਲ, ਕੋਲ ਸੈਕਟਰ ਅਡਾਨੀਆਂ ਕੋਲ, ਰੇਲਵੇ ਅਡਾਨੀਆਂ ਕੋਲ, ਹਵਾਈ ਅੱਡੇ ਅਡਾਨੀਆਂ ਕੋਲ ਪੂਰੇ $12 billion ਦਾ ਬਿਜ਼ਨਸ ਖੇਤੀ ਦਾ, ਜਿਹਨੇ ਕਦੇ ਖਤਮ ਨਹੀਂ ਹੋਣਾ। ਉਹਦੇ 'ਤੇ ਆਪ ਤੌਰ ਪਰੇਸ ਵੀ ਆ ਗਿਆ। ਅੱਜ ਗੋਲਾ ਇਸ ਗੱਲ ਹੈ $12 billion ਦਾ ਇਹ ਬਿਜ਼ਨਸ ਜਿਹੜੀ ਜਿਹਦੇ ਇੱਥੋਂ ਦੇਸ਼ ਦੇ 85% ਲੋਕ ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਹੈ, ਉਹ ਇੱਥੋਂ ਆਪਣੀ ਉਪਜੀਵਿਕਾ ਕਮਾਉਂਦੇ ਨੇ, ਆਪਣੇ ਬੱਚਿਆਂ ਨੂੰ ਪਾਲਦੇ ਨੇ। ਅੱਜ ਬੜੇ ਬੜੇ ਤਨਾਵ ਜਿਹੜੇ ਦੁਨੀਆਂ ਦੇ ਨੇ ਉਹ ਖੇਤੀ ਵਾਲੇ ਪਾਸੇ ਨੂੰ ਮੁੜ ਰਹੇ ਨੇ। ਇਹ ਮਾਡਲ ਅਮਰੀਕਾ 'ਚ ਸ਼ੁਰੂ ਹੋਇਆ ਸੀ, ਜਦੋਂ ਅਮਰੀਕਾ 'ਚ ਸਰਕਾਰ ਕਹਿੰਦੀ ਸੀ ਕਿ ਬਾਰਦਵਾਰ ਤੋੜ ਦਿਓ ਖੇਤੀ ਸੈਕਟਰ 'ਚ, ਬੜਾ ਕੁਝ ਹੋ ਜਾਓ। ਬਾਲ ਮਾਲਕ ਆਇਆ ਔਰ ਉੱਥੇ ਦਾ ਕਿਸਾਨ ਬਣ ਗਏ। ਅੱਜ ਦੀ ਸਥਿਤੀ ਇਹ ਹੈ ਕਿ 80% ਜ਼ਮੀਨ ਅਮਰੀਕਾ ਦੀ ਕਾਰਪੋਰੇਟ ਦੇ ਕੋਲ, ਉੱਥੇ ਅਨਇੰਪਲੋਇਮੈਂਟ ਹੋ ਗਈ। ਉੱਥੇ ਤਾਂ ਫਿਰ ਜਿਹੜਾ ਪੈਮਾਨਾ ਸੀ ਜਿਹੜਾ ਫਿਰ ਸੀ ਮੌਜੂਦਾ ਹੈ ਢਾਂਚਾ, ਇਹ ਇੱਥੇ ਸਾਡੇ ਰੱਦ ਕੀਤਾ ਜਾ ਰਿਹਾ। ਸਾਨੂੰ ਚੌਕਸ ਹੋਣਾ ਪਵੇਗਾ। ਮੋਦੀ ਇੱਕ ਇੱਕ ਕਰਕੇ 100 companies ਹੁਣ ਇਸ ਵਾਰੀ ਬਜਟ ਦੇ ਵਿੱਚ ਲਿਸਟ ਭੇਜ ਕੀਤੀ ਗਈ ਹੈ, ਜਿਹੜੀਆਂ ਤੁਹਾਡੀਆਂ PSU ਲੋਕਾਂ ਦੀਆਂ ਕੰਪਨੀਆਂ, ਮੁਨਾਫੇ ਦੀਆਂ, ਬੀਮਾ ਕੰਪਨੀ ਵਰਗੀਆਂ, ਉਹ ਸਾਰੀਆਂ ਵੇਚੀਆਂ ਜਾ ਰਹੀਆਂ। ਔਰ ਇਹ ਤੈਅ ਹੋਇਆ ਹੋਇਆ ਵੀ ਮੋਦੀ ਆਪਣੇ ਬਾਕੀ ਦੇ 3.5 ਸਾਲ ਵਿੱਚ ਸਿਰਫ 4 ਮਹੀਨੇ ਆਪਣੇ ਕੋਲ ਰੱਖੇਗਾ। ਸਰਕਾਰੀ ਕੰਪਨੀਆਂ, ਸਰਕਾਰੀ ਕਾਰੋਬਾਰ ਸਾਰੇ ਦੇ ਸਾਰੇ ਅੰਬਾਨੀਆਂ ਉਡਾ ਕੇ ਟੁੱਟ ਕੇ ਜਾਣਗੇ। ਇਸ ਕਰਕੇ ਸਾਡੇ 3 ਲੱਖ ਮਜ਼ਦੂਰ ਕਿੱਥੇ ਜਾਏਗਾ? ਇਹਦੇ ਨਾਲ ਜਿਹੜਾ ਮੰਡੀਆਂ ਆਪਣੇ ਪੈਸੇ ਵਾਲੇ ਲੋਕ ਵੀ ਕੰਮ ਕਰ ਲੈਣਗੇ, ਪਰ ਜਿਹੜੇ 50,000 ਮਰੀਜ਼ ਨੇ ਉਹ ਕਿੱਥੇ ਜਾਣਗੇ? ਅੰਬਾਨੀ ਉਡਾਨੀ ਤਾਂ ਮੈਂ ਜਿਹੜੀ ਜਦੋਂ ਸ਼ੁਰੂ ਕੀਤਾ 2017 ਦੀ ਉਸ ਮੀਟਿੰਗ ਵਿੱਚ ਕਹਿ ਰਹੇ ਸੀ, ਮੇਰੇ ਸਾਹਮਣੇ ਕਹਿ ਰਹੇ ਸੀ ਅਸੀਂ ਖੇਤੀ 'ਚ ਇਨਵੈਸਟਮੈਂਟ ਚਾਹੀਦੀ ਹੈ ਤਾਂ ਗਰੋਥ ਰੇਟ ਘੱਟ ਗਿਆ। ਉਹ ਇਨਵੈਸਟਮੈਂਟ ਕਰਨ ਲਈ ਕਿਸਾਨ ਦੇ ਪੱਲੇ ਕੁਝ ਨਹੀਂ, ਸਾਨੂੰ 5-5, 7-7 ਏਕੜ ਦੇ ਕਲਸਟਰ ਬਣਾ ਕੇ ਦੇ ਦਿਓ, ਅਸੀਂ ਖੇਤੀ ਕਰਾਵਾਂਗੇ। ਤੁਸੀਂ ਜ਼ਮੀਨ ਦਾ ਠੇਕਾ ਤੈਅ ਕਰਦੇ ਹੋ, 50-7 ਏਕੜ ਨੂੰ ਲੀਜ਼ ਤੇ ਦੇ ਦਿਓ, ਕਿਸਾਨ ਸਾਡੇ ਕੰਮ 'ਚ ਲੱਗ ਨਾ ਦੇਵੇ। ਸਰਕਾਰ ਉਹਨੂੰ ਹਰ ਸਾਲ ਬਾਅਦ ਉਹਦਾ ਜ਼ਮੀਨ ਦਾ ਠੇਕਾ ਉਹਨੂੰ ਦੇ ਦੇ। ਖਿਆਲ ਕਰੋ, 20 ਸਾਲ ਇੱਕ ਬੰਦਾ ਬੜੀ ਮੁਸ਼ਕਲ ਨਾਲ ਕੰਮ ਕਰਦਾ, ਉਹਦੀ ਕੰਮ ਕਰਨ ਦੀ ਸੁਵਿਧਾ ਹੋ ਗਈ ਹੈ ਪੂਰੀ ਗਰੀ, ਇਹਨੂੰ ਪੁਸ਼ਤਾ ਬਦਲ ਜਾਣੀ ਕਿ ਜਦੋਂ ਤੁਸੀਂ ਬਾਹਰ ਹੋਏ ਖੇਤੀ ਤੋਂ ਜਿਹੜੀ ਤੀਜੀ ਪੁਸ਼ਤਾ ਉਹ ਇਸ ਤਰ੍ਹਾਂ ਪੈਸੇ ਲਏਗੀ ਕਿ ਮੈਨੂੰ ਕੋਈ ਸਰਕਾਰ ਕਰਾ ਦਿੰਦੀ ਹੈ, ਉਹ ਭੁੱਲ ਜਾਏਗੀ ਕਿ ਮੈਂ ਜ਼ਮੀਨ ਦਾ ਮਾਲਕ ਹਾਂ। ਜ਼ਮੀਨ ਅੱਜ
ਆ ਜਿਹੜਾ ਦੁਨੀਆਂ ਦਾ ਸਭ ਤੋਂ ਅਮੀਰ ਆਦਮੀ ਹੈ, ਫਿਰ ਵੀ ਇਹਨੇ ਪੌਣੇ 3 ਲੱਖ ਏਕੜ ਜ਼ਮੀਨ ਅਮਰੀਕਾ ਚ ਖਰੀਦੀ ਆ ਹੋਈ। ਕਾਰਨ ਇਹ ਹੈ ਕਿ ਆ ਕਲਾਈਮੇਟ ਚੇਂਜ ਨਾਲ ਜੋ ਕੁਛ ਮੌਸਮ ਬਦਲ ਰਿਹਾ ਹੈ, ਇਹ ਸਰਕਾਰ ਤੋਂ ਰਿਪੋਰਟਾਂ ਨੇ, ਸਾਰੀਆਂ ਸਰਕਾਰਾਂ ਰਿਪੋਰਟ ਦੀ ਉਹਨਾਂ ਨੇ 25-30 ਸਾਲ ਫੂਡ ਸ਼ੋਰਟੇਜ ਰਹਿਣੀ ਹੈ, ਕੰਮ ਦੀ ਸ਼ੋਰਟੇਜ ਰਹਿਣੀ ਹੈ, ਹੋਰ ਕੋਈ ਬਿਜ਼ਨਸ ਕਰ ਲਓ ਘਾਟੇ ਦੇ ਚਾਂਸਿਸ ਹੈ। ਪਰ ਜਿਹੜਾ ਤੁਹਾਡਾ ਖੇਤੀ ਦਾ ਬਿਜ਼ਨਸ ਹੈ, ਅਨਾਜ ਦਾ ਬਿਜ਼ਨਸ ਹੈ, ਇਹਦੇ ਵਿੱਚ ਅੰਨ ਦੇਖਣ ਦਾ ਕੋਈ ਜੋਗਰ ਨਹੀਂ ਰਹਿ ਸਕਦਾ। ਰੱਬ ਨੇ ਦੇਖਣ ਲਾਇਆ ਸਵੇਰੇ ਪਹਿਲੇ ਸ਼ਾਮ ਨੂੰ ਖਾਣ ਨੂੰ ਨਾ ਮਿਲੇ, ਜਿਉਂਦੇ ਨਹੀਂ ਰਹਿ ਸਕਦੇ। ਉਹਨੇ ਕਿਹਾ ਕਿ ਜੇ ਇਹ ਬਿਜ਼ਨਸ ਮੇਰੇ ਹੱਥ ਚ ਆ ਜਾਏ ਤਾਂ ਇਹ ਕਦੀ ਖਤਮ ਨਹੀਂ ਹੋਣ। ਕਿਉਂਕਿ ਆਪਣੇ ਗੱਡੀ ਨਾਲ ਕੋਈ ਕਾਰਪੋਰੇਟ ਹਾਊਸਿਸ ਨਹੀਂ ਕਿਹਾ। ਅੱਜ ਪ੍ਰਭੂ ਇਹ ਲੜਾਈ ਸਾਡੇ ਦੇਸ਼ ਦੀ ਜਿੱਤੇ ਗਏ, ਇਹਦਾ ਅਸਰ ਇਹ ਹੋਇਆ ਵੀ ਦੁਨੀਆਂ ਦੇ ਕਾਰਪੋਰੇਟਸ ਇੱਕ ਪਾਸੇ ਹੋ ਰਹੇ ਨੇ, ਆਮ ਲੋਕ ਇੱਕ ਪਾਸੇ ਹੋ ਰਹੇ ਨੇ। ਔਰ ਇਸ ਅੰਦੋਲਨ ਦਾ ਅਸਰ ਇਹ ਹੋਇਆ ਸਪੇਨ ਵਿੱਚ, ਜਰਮਨੀ ਚ, ਫਰਾਂਸ ਵਿੱਚ ਕਿਸਾਨਾਂ ਨੇ ਤੁਹਾਡੇ ਅੰਦੋਲਨ ਦੀ ਨਕਲ ਕੀਤੀ ਤੇ ਉੱਥੇ ਦੀ ਸਰਕਾਰ ਨੇ MLP ਦਾ ਕਾਨੂੰਨ ਵੀ ਬਣਾ ਦਿੱਤਾ ਤੇ ਤੁਹਾਡੇ ਅੰਦੋਲਨ ਦੀ ਵਜ੍ਹਾ ਕਰਕੇ ਲਿਆ। ਅਮਰੀਕਾ ਦਾ ਸਾਬਕਾ ਰਾਸ਼ਟਰਪਤੀ ਮੈਨੂੰ ਈਮੇਲ ਕਰਦਾ, ਉਹਦੇ ਵਿੱਚੋਂ ਲਿਖਦਾ ਵੀ ਜਦੋਂ ਜਰਮਨੀ ਦੇ ਵਿੱਚ ਯਹੂਦੀ ਮਾਰੇ, ਉਹ ਕਹਿੰਦਾ 6 ਲੱਖ ਬੰਦਾ ਇਸ ਕਰਕੇ ਮਾਰਤਾ ਕੋਈ ਬਾਕੀ ਲੋਕ ਚੁੱਪ ਕਰੇ ਦੇਖਦੇ ਸੀ, ਤਮਾਸ਼ਾ ਚੁੱਪ ਕਰੇ ਬੈਠੇ ਸੀ। ਉਹਨੇ ਕਿਹਾ ਵੀ ਜੋ ਕੁਝ ਹੋਰ ਹੋ ਰਿਹਾ ਜੇ ਲੋਕ ਚੁੱਪ ਕਰਕੇ ਬੈਠੇ ਰਹੇ ਤਾਂ 60 ਲੱਖ ਮਰਨਗੇ, 60 ਲੱਖ ਮਰਨਗੇ। ਉਹ ਅੱਗੇ ਲਿਖਦਾ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹਿੰਦੁਸਤਾਨ ਦਾ ਫਿਕਰ ਕਰੋ, ਉੱਥੇ ਦੇ ਪ੍ਰਧਾਨ ਮੰਤਰੀ ਨੇ ਇੱਕ ਐਸਾ ਬਿੱਲ ਐਸਾ ਫੰਡ ਕ੍ਰੀਏਟ ਕਰ ਲਿਆ ਜਿਹਦੇ ਲਈ ਕਾਨੂੰਨੀ ਮਾਨਤਾ ਲੈਂਦੀ, ਕੋਈ ਉਹਦੇ ਹਸਾਬ ਨਹੀਂ ਮੰਗ ਸਕਦਾ। ਉਹਨੇ ਕਿਹਾ ਉੱਥੇ MLA MP ਵਿਖਾਊ ਨੇ, ਡੈਮੋਕ੍ਰੇਸੀ ਦਾ ਲੋਕਤੰਤਰ ਦਾ ਘਮ ਪੈ ਰਿਹਾ। ਜੇ ਇਸ ਤਰ੍ਹਾਂ ਹੋ ਗਿਆ ਤਾਂ ਹਾਲਾਤ ਉੱਥੇ ਬੇਕਾਬੂ ਹੋ ਜਾਣਗੇ। ਅੱਜ ਸਾਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ, ਹਰ ਪਾਸੋਂ ਸਾਨੂੰ ਸੁਨੇਹੇ ਆ ਰਹੇ ਨੇ, ਸਾਰੀ ਦੁਨੀਆ ਕਹਿ ਰਹੀ ਹੈ ਇਸ ਅੰਦੋਲਨ ਨੂੰ ਹੋਰ ਤੇਜ਼ੀ ਨਾਲ ਕਰੋ। ਔਰ ਸਾਨੂੰ ਪਤਾ ਹੈ, ਅਸੀਂ ਸਮਝੇ ਹੋਏ ਹਾਂ ਚੰਗੀ ਤਰ੍ਹਾਂ ਸਮਿਆਂ ਜਿੰਨੇ ਇਹ ਸਾਰੀਆਂ ਜਥੇਬੰਦੀਆਂ ਦੇ ਆਪ ਨੇ, ਕਿਸੇ ਨੇ 30 ਸਾਲ, ਕਿਸੇ ਨੇ 40 ਸਾਲ, ਕਿਸੇ ਨੇ ਮੇਰੇ ਵੱਲ 50 ਸਾਲ ਕਿਸਾਨ ਅੰਦੋਲਨ ਚਲਾਏ ਨੇ। ਉਹਨਾਂ ਨੂੰ ਪਤਾ ਹੈ ਕਿ ਕਿਸਾਨ ਦੀ ਦੁੱਖ ਦੀ ਹਾਲਤ ਕੀ ਹੈ। ਸਾਨੂੰ ਇਸ ਵਿਸ਼ੇ ਤੇ ਪੂਰੀ ਮੁਹਾਰਤ ਹੈ, ਸਾਨੂੰ ਪਤਾ ਹੈ ਕਿ ਜਿਹੜਾ ਕਿਸਾਨ, ਸਾਨੂੰ ਪਤਾ ਹੈ ਕਿ ਉਹ ਵਾਇਲੈਂਟ ਹੋਏਗਾ ਤਾਂ ਉਹਨਾਂ ਹਾਰ ਜਾ ਕੇ ਮੋਦੀ ਜਿੱਤ ਜਾਏਗਾ। ਮੋਦੀ ਹਰ ਆਪਾਂ ਜਦੋਂ ਵਰਤ ਰਿਹਾ
ਮੈਂ ਅੱਗੇ ਹੋ ਕੇ ਲੜਦੇ ਤੁਹਾਡੀ ਲੜਾਈ ਗੁਰੂ ਸਿੰਘ ਬਾਦਸ਼ਾਹ ਜੋ ਤੁਹਾਡੇ ਨੁਮਾਇੰਦੇ ਨੇ ਡਾਕਟਰ ਦਰਸ਼ਨ ਪਾਲ ਤੁਹਾਡੇ ਨੁਮਾਇੰਦੇ ਨੇ ਤਾਂ ਹੁਣ ਦੁਆਬੇ ਵਾਲੇ ਉੜੇ ਆ ਕੇ ਬੈਠੇ ਨੇ ਮਨਜੀਤ ਸਿੰਘ ਰਾਏ ਸਤਨਾਮ ਸਿੰਘ ਸਾਹਨੀ ਇਹ ਤੁਹਾਡੀ ਨੁਮਾਇੰਦਗੀ ਕਰਦੇ ਨੇ ਪਰ ਅਸੀਂ ਵੀ ਮਾਰ ਤੁਸੀਂ ਹੋ ਇਹ ਨਹੀਂ ਸਕਦੇ ਨਹੀਂ ਤੁਹਾਡਾ ਸਾਥ ਨਾ ਹੋਇਆ ਪਰ ਤੁਹਾਡੇ ਵੀ ਦੱਸ ਪੈ ਗਈ ਵੋਟ ਵਾਲਿਆਂ ਨੂੰ ਤੁਹਾਨੂੰ ਰੱਖਣਾ ਪੈਣਾ ਇਹ ਅੰਦੋਲਨ ਸਾਰੀ ਦੁਨੀਆ ਦੇ ਲੀਡਰਾਂ ਦੇ ਉੱਤੇ ਭਾਰ ਪਏ ਇਸ ਅੰਦੋਲਨ ਨੇ ਬਹੁਤ ਕੁਛ ਪਤਾ ਲੈ ਜਿਵੇਂ ਮੈਂ ਪਹਿਲਾਂ ਕਿਹਾ ਇਸ ਅੰਦੋਲਨ ਨੇ ਸਾਰੀ ਦੁਨੀਆ ਵਿੱਚ ਪੰਜਾਬੀਆਂ ਦਾ ਮਾਣ ਸਤਿਕਾਰ ਵਧਾਇਆ ਇਸ ਅੰਦੋਲਨ ਨੇ ਜਾਤੀਵਾਦ ਖਤਮ ਕੀਤਾ ਔਰ ਇਸ ਅੰਦੋਲਨ ਨੇ ਸਭ ਵੱਡਾ ਕੰਮ ਕੀਤਾ ਜਿਹੜਾ ਮੋਦੀ ਔਰ ਉਹਦੀ ਪਾਰਟੀ ਕਹਿੰਦੀ ਸੀ ਇੱਥੇ ਹਿੰਦੂ ਰਾਸ਼ਟਰ ਬਣਾਉਣੇ ਹਿੰਦੂ ਤੋਂ ਬਣਾਉਣੇ ਹਿੰਦੂ ਧਰਮ ਧਰਤੀ ਵਿੱਚ ਕਰ ਦਿੱਤਾ ਇਸ ਅੰਦੋਲਨ ਨੇ ਪੈਰਾਸਾਈਟ ਪੈਰਾਸਾਈਟ ਜਿਹੜੀ ਅਤੇ ਕੀੜੇ
ਕਰਾਂ ਜਿਹੜੀਆਂ ਨੀਤੀਆਂ ਮੋਦੀ ਸਰਕਾਰ ਨੇ ਅਪਣਾਈਆਂ ਪਰ ਕਿਸੇ ਸਰਕਾਰ ਤੋਂ ਜਿਹੜੀ ਕਾਂਗਰਸ ਆ ਉਹ ਵੀ ਉਹਨਾਂ ਉਹਨੀ ਦੋਸ਼ੀ ਹੈ। 1995 ਵਿੱਚ ਲਿਬਰਲਾਈਜੇਸ਼ਨ ਦਾ ਦੌਰ ਸ਼ੁਰੂ ਕਰਕੇ ਰਾਖੀ ਮਨਮੋਹਨ ਸਿੰਘ ਨੇ ਉਹ ਨੀਤੀਆਂ ਲਿਆਂਦੀਆਂ ਜਿਹੜੀਆਂ ਲਾਗੂ ਹੋਏ ਕਰ ਰਹੇ ਕੋਈ ਪਰਾਮਰਸ਼ ਨਹੀਂ। ਇਸ ਲਈ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਬਈ ਤੁਹਾਡਾ ਕੋਈ ਰੇੜੀਆਂ ਦੀ ਬੋਟੀਆਂ ਤੇ ਦਮ ਹੈ ਨਹੀਂ ਸਾਰੇ ਤੇ ਤਨੀਰਾਮ ਚਾਤਰ ਨੇ ਬਹੁਤ ਦੇਰ ਪਹਿਲਾਂ ਤੁਹਾਨੂੰ ਕਿਹਾ ਤੁਹਾਡਾ ਕੋਈ ਦੂਸਰ ਨਹੀਂ ਕਿਸੇ ਨੂੰ ਕੋਈ ਦੁੱਖ ਨਹੀਂ ਲੱਗਦਾ ਕੋਈ ਕਸ਼ਟ ਨਹੀਂ ਹੁੰਦਾ ਤੇ ਤੁਸੀਂ ਸੋਚ ਰਹੇ ਵੀ ਤੁਹਾਡਾ ਕੋਈ ਦੂਸਰ ਵਾਲੇ ਦੀਆਂ ਗੱਲਾਂ ਕਿੰਨੀ ਦੇਰ ਸੁਣਨੀ ਹੈ। ਰਾਜਨੀਤੀ ਅਤੇ ਵਪਾਰ ਹੋ ਗਈ ਲੋਕ ਮੋਟਾ ਮੇਰੇ ਇਨਵੈਸਟਮੈਂਟ ਕਰਦੇ ਨੇ ਉਹਨਾਂ ਨੇ ਪੈਸਾ ਲਿਖਿਆ ਹੁੰਦਾ ਇੰਨਾ ਪੈਸਾ ਸ਼ਰਾਬ ਦੇ ਖਾਤੇ ਲੱਗਣੇ ਸਾਰਾ ਦੇਸ਼ ਆ ਗਿਆ।
ਸਾਡੇ ਕੋਲੋਂ ਜਿਹੜੇ ਮੋਰਚੇ ਦੇ ਆਗੂ ਨੇ ਇੰਨੀ ਡਿਮਾਂਡ ਆ ਬਾਕੀ ਸਟੇਟਾਂ ਤੋਂ ਸਾਡੇ ਕੋਲ ਜਾਣ ਦਾ ਵੀ ਇੰਨੀ ਇਲਾਕਾ ਮੋਰਚਾ ਸਾਹਮਣੇ ਉੱਥੇ ਵੀ ਬੈਠਣਾ ਹੁੰਦਾ ਤੋਂ ਬਾਹਰ ਵੀ ਜਾਣਾ ਹੁੰਦਾ ਅਤੇ ਸਾਰਾ ਦੇਸ਼ ਕਾਜਾ ਮੋਦੀਆਂ ਔਰ ਸਾਰੇ ਜਿਹੜੇ ਪੋਲੀਟੀਕਲ ਲੀਡਰਸ਼ਿਪ ਨੇ ਇਹਨਾਂ ਤੋਂ ਅੱਕ ਚੁੱਕਾ ਇੱਕ ਨਵੀਂ ਤਬਦੀਲੀ ਦਾ ਸੰਕੇਤ ਹੈ ਅਤੇ ਮੈਂ ਉਮੀਦ ਕਰਦਾ ਮੇਰੀਆਂ ਇਹਨਾਂ ਬੇਨਤੀਆਂ ਨੂੰ ਤੁਸੀਂ ਪ੍ਰਵਾਨ ਕਰੋਗੇ ਸਾਰੇ ਇਕੱਠੇ ਹੋ ਕੇ ਆਪਣੇ ਮੋਰਚੇ ਵੱਲ ਧਿਆਨ ਦਿਓਗੇ ਉੱਥੇ ਹਾਜ਼ਰੀ ਵਧਾਓਗੇ ਲੋਕਾਂ ਦੀਆਂ ਗੱਲਾਂ ਵੱਲ ਜਿਹੜਾ ਦੁਸ਼ਪ੍ਰਚਾਰ ਹੋ ਰਿਹਾ ਉਹਦੀ ਸਰਕਾਰ ਵੱਲੋਂ ਜਿਹੜੇ ਉਹਦੇ ਆਈ ਟੀ ਸਾਹਿਬ ਵੱਲੋਂ ਦੁਸ਼ਪ੍ਰਚਾਰ ਹੋ ਰਿਹਾ ਉਹ ਤੋਂ ਬਚ ਕੇ ਰਹੋਗੇ ਮੈਂ ਦੋ ਨਾਰੇ ਲਵਾ ਕੇ ਤੁਹਾਨੂੰ ਕਹਿਣਾ ਚਾਹਾਂਗਾ ਸੰਯੁਕਤ ਕਿਸਾਨ ਮੋਰਚਾ